अस्सलाम वालेकुम, नमस्ते ते सत श्री अकाल। गिमी टीवी यूके थोड़े वास्ते पंजाबी बैटर दा आज दा प्रोग्राम लैके हाजिर है। ते मैं थोड़ी दोस्त ते होस्ट गुप्ता गिमी लोधी। ते स्क्रीन साढ़े नाल शेयर कर रही ने एक बहुत वड्डी परसनैलिटी ते नाले उन्हां दे एक बहुत ही नौजवान पीढ़ी जिहड़ी साडी अज दी पीढ़ी है, नौजवान नसल दी नुमाइंदा साडी आर्टिस्ट। ते जनाब साढ़े नाल पहले ते मैं तुहानू दसां कि न्यूयॉर्क तो हुणे इंग्लैंड दे विच शिफ्ट होईआं ने, पर अपने नाल ने ए पिछों चंडीगढ़ तो। नाम इहनां दा अमृत सिंह सिंधु जी और आर्टिस्ट ने, और किस तरह दीआं आर्टिस्ट ने ए असीं तुहानू बाद च दसांगे जदों असीं इहनां नाल गल्लबात करांगे। पर उहनां दे नाल साडीआं साहत सभा केंद्र यूके दीआं प्रधान बैठिया ने, मेरी बहुत प्यारी असी इन्हों जगत दीदी भी कहने हैं, जगत भूआ भी कहने हैं, ते कलवंत चिल्लो जी और तुहानू दोवां नू गिमी टीवी वालों जी आया नू। ते मैं तुहानू जिन्हें साडे सरोते बैठे ने देख रहे ने सुन रहे उन्होंने दस दी जावां कि अज ये कंबीनेशन इस तो है कि कलवंत दी जिहड़ियां ने उन्हां दा बहुत लंबा सफर है साहब दा, इंडिया दा भी और यूके दा भी। यूके च उन्होंने जिथे भी कोई किताब लॉन्च होनी है, कोई साहब दा काम है, कोई नवी पीढ़ी दा वै या कोई मेरे वगरी मिडल एज दी आ जिहड़ी अंग्रेजी दान है उन्हूं परता के ओ जनाब अपनी मां बोली वल लै आंदियां ने। उन्हां च उन्हां दी शख्सियत एक ऐसी शख्सियत है जिहड़ी के अंदरों बाहरों इन्नी कु खूबसूरत और साहत और लिटरेचर और मां बोली और साडा कल्चर उदा सब एक मिक्सचर आ। ते अज जो बैठिया ने अमृत सिंह जी नाल ताकि उन्होंने हौसला रवे और उन्होंने वो सपोर्ट करके अज एक नवी कुड़ी नू अपनी चंडीगढ़ तो आन वाली देश देश जान वाली ते उन्हू एक तसली देन वास्ते ते हौसला देन वास्ते साडे नाल बैठिया जी। दीदी मैं पहले तुहानू पुछांगी कि ए कित्थों दरियाफ्त कीती जे तुसी एडी सोहनी सुलखनी आर्टिस्ट। ए बस एदां देख लो, आपां जदों जिहड़े राह ते तुरीए ना फिर ओ अपने आप ही मंजिल वल नू रस्ते वधदे जांदे ने। सही सानू आपां जिहड़ी गल करदे आं वी असीं आउण वाली पीढ़ी नू अपने विरसे नाल जोड़िए, अपनी पंजाबीयत नाल जोड़िए, पर जिहड़ा वी कोई बच्चा उहदे विच जनून रखदा जां कुछ करदा है ना, ते उहनू साडा सामने लिआउण दा साडा इक फर्ज वी बन जांदा है। ते तुसीं मेरे बारे मैनूं लगदा बहुत ज्यादा ही कहि गए ते हले टाइम ते मैं तां सिर्फ अमृत होणा नाल ही बैठी हां। ਮੈਨੂੰ ਇਹਨਾਂ ਇਹਨਾਂ ਦਾ ਕੰਮ, ਇਹਨਾਂ ਦੀਆਂ ਗੱਲਾਂ, ਇਹਨਾਂ ਦੀ ਦਾ ਪੰਜਾਬੀ ਦੇ ਵਿੱਚ ਬੋਲਣਾ ਬਹੁਤ ਵਧੀਆ ਲੱਗਿਆ, ਤੇ ਇਸ ਕਰਕੇ ਤੁਹਾਡਾ ਵੀ ਧੰਨਵਾਦ ਹੈ ਕਿ ਤੁਸੀਂ ਟਾਈਮ ਦਿੱਤਾ ਹੈ ਇਹਨਾਂ ਨੂੰ। ਦੀਦੀ ਮੈਂ ਇੱਥੇ ਜ਼ਰੂਰ ਅੰਮ੍ਰਿਤ ਨਾਲ ਵੀ ਇਹ ਗੱਲ ਕਰਾਂਗੀ ਕਿ ਸੁਣਿਓ ਜਿਸ ਤਰ੍ਹਾਂ ਇਹਨਾਂ ਨੇ ਤੁਹਾਨੂੰ ਡਿਸਕਵਰ ਕੀਤਾ ਨਾ ਇੰਜੀ ਇਹਨਾਂ ਨੇ, ਮੈਂ ਵੀ ਕਈ ਵਰ੍ਹਿਆਂ ਤੋਂ ਇੱਥੇ ਇੰਗਲੈਂਡ ਹੀ ਸਾਂ, ਮੈਨੂੰ ਵੀ ਡਿਸਕਵਰ ਕਰਨ ਵਾਲੀ ਇਹੀ ਸ਼ਖਸੀਅਤ ਆ, ਤੇ ਇਹਨਾਂ ਨੂੰ ਲੈਂਦੇ ਪੰਜਾਬ ਦਾ ਬਾਕੀ ਸਭ, ਪਰ ਇੰਗਲੈਂਡ ਦੇ ਵਿੱਚ ਮੈਨੂੰ ਮਤਲਬ ਕਿ ਅੱਗੇ ਲਿਆਉਣ ਵਾਲ ਪੰਜਾਬੀਅਤ ਵੱਲ ਆਉਣ ਵਾਲ, ਮੇਰੀ ਤੇ ਡਿਗਰੀ ਅੰਗਰੇਜ਼ੀ ਚ ਸੀ, ਗੋ ਕਿ ਮੇਰੇ ਆਪਣੇ ਵਾਲਿਦ ਸਾਹਿਬ ਦਾ ਇੱਕ ਬਹੁਤ ਨਾਮ ਹੈ ਆਪਣੇ ਲਹਿੰਦੇ ਚੜ੍ਹਦੇ ਪੰਜਾਬ ਤੇ ਬਾਕੀ ਸਾਰੇ ਜਗ੍ਹਾ, ਪਰ ਇਹਨਾਂ ਨੇ ਮੈਨੂੰ ਲਾਇਆ ਉਸ ਲੈਣ ਤੇ ਕਿ ਬਈ ਪੰਜਾਬੀ ਵੱਲ ਖਿੱਚਿਆ, ਪੰਜਾਬੀ ਵੱਲ ਜਿਹੜਾ ਖਿੱਚਿਆ। ਸੋ ਕ੍ਰੈਡਿਟ ਗੋਸ ਟੂ ਯੂ, ਤੁਸੀਂ ਜਗ੍ਹਾ ਜਗ੍ਹਾ ਤੇ ਬੂਟੇ ਲਾਉਂਦੇ ਹੋ, ਤੇ ਫਿਰ ਹੁਣ ਸਾਡਾ ਗਿਮੀ ਟੀਵੀ ਦਾ ਵੀ ਫਰਜ਼ ਬਣ ਕਿ ਅਸੀਂ ਅੰਮ੍ਰਿਤ ਜੀ ਸੋਹਣੇ ਤੁਸੀਂ ਪੇਂਟਰ ਹੋ, ਤੁਸੀਂ ਆਪਣੇ ਥੋੜਾ ਜਿਹਾ ਆਪੀ ਜ਼ਬਾਨੀ ਦੱਸੋ, ਤੁਸੀਂ ਇੰਨਾ ਸੋਹਣਾ ਬੋਲਦੇ ਹੋ ਔਰ ਕ੍ਰੀਏਟਿਵ ਪਰਸਨ ਹੋ ਔਰ ਪੰਜਾਬੀਅਤ ਵੱਲ ਹੋ, ਪੰਜਾਬੀ ਕਿਵੇਂ ਆ ਗਈ ਚੰਡੀਗੜ੍ਹ ਤੋਂ ਤੁਹਾਡਾ ਵਾਸਤਾ, ਦੱਸੋ ਕੁੱਝ ਆਪਣੇ ਬਾਰੇ ਚ। ਹਾਂਜੀ ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਇੱਥੇ ਆ ਕੇ ਬੋਲਾਂ, ਤੇ ਭੂਆ ਜੀ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਿ ਉਹਨਾਂ ਨੇ ਤੁਹਾਡੇ ਨਾਲ ਮੈਨੂੰ ਕਨੈਕਟ ਕੀਤਾ। ਤੇ ਮੈਂ ਚੰਡੀਗੜ੍ਹ ਪੈਦਾ ਹੋਈ, ਉੱਥੇ ਮੈਂ ਵੱਡੀ ਹੋਈ, ਤੇ ਮੇਰਾ ਸਾਰਾ ਪਰਿਵਾਰ ਹੀ ਪੰਜਾਬੀ ਹੈ, ਤੇ ਅਸੀਂ
छोटे ਹੁੰਦਿਆਂ ਤੋਂ ਹੀ ਮਤਲਬ ਪੰਜਾਬੀ ਘਰੇ ਬੋਲੀ ਹੈ ਤੇ ਸਕੂਲ ਵਿੱਚ ਬਾਹਰ ਸਹੇਲੀਆਂ ਨਾਲ ਹਿੰਦੀ ਇੰਗਲਿਸ਼ ਹੁੰਦੀ ਸੀ ਪਰ ਘਰ ਆ ਕੇ ਤੇ ਸਾਨੂੰ ਮਤਲਬ ਪੰਜਾਬੀ ਬੋਲਣੀ ਹੁੰਦੀ ਸੀ देखो अपा एक बहुत वड्डी उदाहरण दिती है। मैं भी इनू यही गल कर दी सी भी जेड़ा बच्चा उथों दा जम्मिया पलिया चंडीगढ़ दे विच उथों दी पढ़ाई है ईवन मेरी अपनी भतीजी है उथे मेरी भाण जी है सारे इंग्लिश ची गल करते हैं जा बिल्कुल मैं मेनू बड़ा वधिया लग्या जदों इहने ये बड़ी वधिया पंजाबी बोलदी है ना बहुत मिठी और बड़ी सही वाली पंजाबी बोलदी इहदा क्रेडिट फिर किन्नू जांदा है अमृत जी मेरे शो का नाम ही पंजाबी बैठक है मकसद साडा यही है कि असी पंजाबी नाल जिहड़े मापे थोड़ा जिहा मॉडर्निज्म दे विच जांदे ने या अंग्रेजी बोलते हैं हिंदी बोलते उर्दू बोलते वो सब कुछ भी चलता रहे लेकिन अपने बच्चों जो साढ़े दूजे देशों च आ जाते या अपने देशों च रहते हैं उन्होंने वास्ते पंजाबी अपनी मां को स्वीकार करना अपनी मां को ऑन करना कितना जरूरी है। अच्छा तुसी दसो कि कितों चंडीगढ़ ते कितने तुसी न्यूयॉर्क पहुंच गए तो न्यूयॉर्क तो तुसी इंग्लैंड आ गए हो इस सफर बारे दसो। हाँ जी मैं बचपन तो ही मैनू आर्ट का बहुत शौक रहा है क्योंकि मेरे पापा वो आर्टिस्ट हैगे ने बाय प्रोफेशन लॉयर ने पर उन्हां दा सपना सीगा कि वो आर्टिस्ट बनन ते छोटे होंदिया तो ही मैं उन्हां नू देखिया ते मेरा भी दिल करदा सीगा कि मैं ब्रश फड़ा ते मैं पेंटिंग करन लग जांदी सी 1.5-2 साल दी ते फोटो खिंचदे सीगे ताकि याद रखा मैं वड्डी होके मेनू पता सी वड्डी होके भी कि मैं यही मेरा राह हैगा ते इत्थे ही मैं चलना है ते होर मैं कुछ नहीं करना ते उन्होंने बहुत साथ दिता मेरे मम्मा पापा ने कि उन्होंने पता सी कि मैं उत्थे रह के उस तो ज्यादा मैं बाहर जाके बाहर की दुनिया देखना चाहती हाँ उतों का आर्ट वर्ल्ड देखना चाहती हाँ तो उन्होंने मैनु सहारा दिता कि मैं न्यूयॉर्क जावा तो उ पढ़ाई ल करा तो सिखा सीखन मिले मैनू बाहर की दुनिया तो फिर मैं जो 18 साल की सी अपना स्कूलिंग खत्म करके मैं न्यूयॉर्क गई तो उत्थे मैं कॉलेज में पेंटिंग पढ़िया ते 1 साल की डिग्री ली तुसी अपनी पेंटिंग 4 साल मैं पढ़ाई की थी ते उस तो बाद मैं उत्थे थोड़े साल रह के काम कीता आर्ट विच ही। अच्छा तुसी ऑयल पेंट ऑयल दे नाल भी कीता वाटर नाल भी कीता मतलब इहदे सारे मीडियम पूरे दे पूरे सारे कर लैंदे हो पेंटिंग उहदे विच। हाँ जी मैं करते लैंदी हां सारे ते स्केचिंग वगैरह भी पर ऑयल पेंटिंग मेरी फेवरेट हैगी है क्योंकि वो मतलब वो एहो जिहा मीडियम हैगा जिहड़ा तुहानूं बहुत आजादी देंदा तुसी बनांदे हो फिर तुसी मिटा सकदे हो फिर तुसी होर विच ऐड करी जा सकदे हो पर जे तुहानूं नहीं पसंद आए तो मिटा के तुसी उत्तों लै के ते जो तुहानूं मतलब उस वेले उस मोमेंट विच तुहानूं चंगा लगदा तुसी वो कर सकदे हो ते तुहानूं आजादी देंदा है ज्यादा। अच्छा जिस तरह की आजादी तुहानू पेरेंट्स तो मिली मैं इसे तरह साडे नाल कलवंदी भी बैठे है ते मैं नाल चाहवांगी कि इन्हां दी भी साडे नाल होए कि इह आजादी देना किसी भी बच्चे वास्ते मैं एक जनरल गल पहले करांगी कि एक बच्चे इंडिविजुअल वास्ते किन्ना कु जरूरी है क्योंकि साडे समाजां विच ते आजादी मिलती नहीं है जी है ना किन्ना कु जरूरी है। तुसी देखो असी जिहड़े हुण देशां च रहिंदे आ इत्थे ते हैगी है फ्रीडम ऑफ इमेजिनेशन फ्रीडम ऑफ ड्रीम्स असीं ख्वाब भी देख सुपने भी देख सकते अपने इंडिया पाकिस्तान च ते सुपनियां ते भी पाबंदी लगती है। नहीं देखो जिवें इहने अमृत ने हुण गल कीती सी वी इहदे मम्मी पापा ने इहनूं बहुत सपोर्ट कीता ते मेरी भी उहनां नाल गल होई सी ते उह कहिंदे भी जदों मैं कहिंदे मैनूं पेंटिंग दा शौक सी कहिंदे भी इह 2 साल दी सी
ਕਹਿੰਦੇ ਇਹ ਮੇਰਾ ਬ੍ਰਸ਼ ਫੜ ਲੈਂਦੀ ਸੀ, ਕਹਿੰਦੇ ਆ ਕੇ ਜਿਵੇਂ ਹੁਣ ਮੰਜੇ ਤੇ ਬੈਠੇ ਉਹਨਾਂ ਨੇ ਰੱਖਿਆ ਹੋਣਾ, ਕਹਿੰਦੇ ਇਹਨੇ ਆ ਕੇ ਆਪਣੀਆਂ ਲਕੀਰਾਂ ਦੀਆਂ ਮਾਰੀ ਜਾਣੀਆਂ। ਕਹਿੰਦੇ ਮੇਰੇ ਕੋਲ ਉਹ 2 ਸਾਲ ਦੀ ਕਹਿੰਦੇ ਜੋ ਇਹਨੇ ਬਣਾਇਆ ਸੀ ਨਾ, ਕਹਿੰਦੇ ਉਹ ਮੇਰੇ ਕੋਲ ਅਜੇ ਤੱਕ ਵੀ ਪਈ ਆ। ਇਹੋ ਦੇ ਮਾਂ ਬਾਪ ਨੂੰ ਸਲਾਮ ਕਰਨਾ ਚਾਹੀਦਾ, ਸਲੂਟ ਬਿਲਕੁਲ। ਤੇ ਇਹ ਬਹੁਤ ਜ਼ਰੂਰੀ ਆ ਬੱਚਿਆਂ ਨੂੰ ਤੁਸੀਂ ਉਹਨਾਂ ਦੇ ਜਿਹੜੇ ਸੁਪਨੇ ਸਕਾਰ ਕਰਨ ਲਈ ਉਹਨਾਂ ਨੂੰ ਰਾਹ ਦਿਖਾਉਣਾ ਮਾਂ ਬਾਪ ਦਾ ਹੀ ਫਰਜ਼ ਹੈ ਨਾ। ਜੇ ਆਪਾਂ ਇੰਨੀ ਗੱਲ ਕਹਾਂਗੇ ਨਾ ਬੱਚਿਆਂ ਨੂੰ ਵੀ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹ ਕਰੋ, ਅਸੀਂ ਮਦਦ ਕਰਾਂਗੇ, ਤਾਂ ਅੱਜ ਔਰਤ ਕਿਤੇ ਵੀ ਕਿਤੇ ਜਾ ਸਕਦੀ ਹੈ, ਕਿਤੇ ਜਾ ਸਕਦੀ ਹੈ ਬਿਲਕੁਲ। ਤੁਸੀਂ ਦੇਖੋ, ਅੱਛਾ ਅੰਮ੍ਰਿਤ ਜੀ, ਤੁਸੀਂ ਪੇਂਟਿੰਗ ਦੇ ਵਿੱਚ ਤੁਹਾਡੇ ਨਾਲ ਜਿਸ ਤਰ੍ਹਾਂ ਗੱਲਬਾਤ ਹੋ ਰਹੀ ਸੀ, ਫਿਗੂਰੇਟਿਵ ਵੀ ਤੁਸੀਂ ਆਰਟ ਕਰਦੇ ਹੋ, ਫਿਗੂਰੇਟਿਵ ਪੇਂਟਰ ਉਹ ਕਿਹਦੇ ਕੋਲੋਂ ਤੁਸੀਂ ਮੁਤਾਸਰ ਹੋ, ਜਾਂ ਤੁਹਾਡੀ ਇੱਕ ਆਪਣੇ ਹੀ ਸੁਪਨੇ ਨੇ, ਕਿਉਂਕਿ ਜਾਂ ਕਿੰਨਾ ਕੁ ਤੁਹਾਨੂੰ ਇਹ ਜਿਹੜਾ ਬਾਹਰ ਦਾ ਮਾਹੌਲ ਹੈ, ਲੋਕ ਨੇ, ਸਮਾਜ ਹੈ, ਕਿ ਉੱਥੋਂ ਤੁਸੀਂ ਪਹਿਲੇ ਆਪਣਾ ਚੰਡੀਗੜ੍ਹ ਤੋਂ ਹੋਏ, ਫਿਰ ਤੁਸੀਂ ਜ਼ਾਹਿਰੀ ਗੱਲ ਹੈ ਆਪਣਾ ਉਹ ਇੱਕ ਇੰਡੀਆ ਦਾ ਚੜ੍ਹਦੇ ਪੰਜਾਬ ਦਾ ਇੱਕ ਹੋਰ ਤਰ੍ਹਾਂ ਦਾ ਮਾਹੌਲ ਹੈ, ਫਿਰ ਤੁਸੀਂ ਨਿਊਯਾਰਕ ਆਏ, ਉੱਥੇ ਤੇ ਇਹ ਸਾਰੀਆਂ ਚੀਜ਼ਾਂ ਕਿਹੜੀ ਕਿਹੜੀ ਚੀਜ਼ ਤੁਹਾਡੇ ਅੰਦਰ ਤੁਹਾਨੂੰ ਕਲਿੱਕ ਕਰਦੀ ਆ, ਤੇ ਇੱਕ ਪੇਂਟਰ ਨੂੰ ਉਹਦੇ ਬ੍ਰਸ਼ ਚੱਲਣ ਲੱਗ ਪੈਂਦੇ ਆ, ਉਹਦੇ ਦਿਮਾਗ ਦੇ ਰੰਗ ਕਿਵੇਂ ਖੁੱਲਦੇ ਜਾਂਦੇ ਆ? ਹਾਂਜੀ, ਹੁਣ ਤੇ ਕਾਫੀ ਸਾਲ ਹੋ ਗਏ ਨੇ ਕਿ ਮੈਂ ਘਰੋਂ ਦੂਰ ਰਹੀ, ਤੇ ਮੈਂ ਹਾਲੇ ਕਿੰਨੀ ਵੱਡੀ ਦੁਨੀਆ ਹੈ ਮੈਂ ਸਾਰੀ ਨੀ ਦੇਖੀ, ਪਰ ਮੈਂ ਕਾਫੀ ਹੱਦ ਤੱਕ ਦੇਖੀ ਤੇ ਕੀ ਅੰਤਰ ਹੈਗਾ ਜਿੱਥੋਂ ਮੈਂ ਆਈ ਹਾਂ, ਜਿੱਥੋਂ ਦੀ ਮੈਂ ਹੈਗੀ ਹਾਂ, ਤੇ ਵੈਸਟਰਨ ਵਰਲਡ ਦਾ, ਤੇ ਇੱਥੋਂ ਦੇ ਲੋਕੀ, ਇੱਥੋਂ ਦੀ ਬੋਲਚਾਲ, ਇੱਥੋਂ ਦਾ ਰਹਿਣ ਸਹਿਣ, ਤੇ ਲੋਕਾਂ ਵਿੱਚ ਬਹੁਤ ਫਰਕ ਹੈਗਾ, ਤੇ ਉਹ ਮੈਂ ਹਰ ਰੋਜ਼ ਹੀ ਦੇਖਦੀ ਹਾਂ, ਹਰ ਰੋਜ਼ ਨਵੇਂ ਲੋਕਾਂ ਨੂੰ ਮਿਲਦੀ ਹਾਂ ਮੈਂ, ਤੇ ਗੱਲਬਾਤ ਹੁੰਦੀ ਹੈ ਉਹਨਾਂ ਨਾਲ। ਪਰ ਜਦੋਂ ਮੈਂ ਆਪਣੀ ਆਰਟ ਮੈਂ ਬਹਿੰਦੀ ਹਾਂ ਕੁਰਸੀ ਤੇ ਮੈਂ ਸੋਚਦੀ ਹਾਂ ਮੈਂ ਕੀ ਬਣਾਵਾਂ, ਤੇ ਉਹ ਹਮੇਸ਼ਾ ਮੇਰੇ ਮੈਨੂੰ ਮਤਲਬ ਘਰ ਵੱਲ ਹੀ ਖਿੱਚਦਾ ਹੈ, ਕਿ ਮੇਰੀਆਂ ਯਾਦਾਂ ਜੋ ਘਰ ਵਿੱਚ ਜੋ ਮੇਰਾ ਪਰਿਵਾਰ ਹੈਗੇ ਨੇ, ਮੇਰੇ ਪੇਰੈਂਟਸ ਹੈਗੇ ਨੇ, ਮੇਰੇ ਦਾਦੀ ਜੀ, ਮੇਰੀ ਸਿਸਟਰ, ਮੇਰੇ ਪੈਟਸ ਸਾਰੇ, ਤੇ ਉਹਨਾਂ ਨਾਲ, ਕਿਉਂਕਿ ਘਰੋਂ ਦੂਰ ਜਾ ਕੇ ਹੀ ਪਤਾ ਚੱਲਦਾ ਹੈ ਕਿ ਉਹਨਾਂ ਦੀ ਅਹਿਮੀਅਤ, ਕਿਉਂਕਿ ਤੁਸੀਂ ਦੂਰ ਹੁੰਦੇ ਹੋ ਉਸ ਮਾਹੌਲ ਤੋਂ, ਤੁਹਾਡੇ ਘਰ ਤੋਂ, ਤੁਹਾਡੀ ਜ਼ਮੀਨ ਤੋਂ, ਤੇ ਜਦੋਂ ਵੀ ਮੈਂ ਆਉਂਦੀ ਹਾਂ ਮੈਂ ਦੇਖਦੀ ਤੇ ਸਭ ਕੁਛ ਹੈਗੀ ਆ, ਤੇ ਇਨਫਲੂਐਂਸ ਵੀ ਬਹੁਤ ਕਰਦਾ ਹੈ ਜਦੋਂ ਜਿਹੜੇ ਮਤਲਬ ਲੋਕਾਂ ਨੂੰ ਤੁਸੀਂ ਮਿਲਦੇ ਹੋ, ਜਿਹੜਾ ਆਰਟ ਦੇਖਦੇ ਹੋ, ਇੱਥੇ ਮਿਊਜ਼ੀਅਮਸ, ਗੈਲਰੀਜ਼ ਇੰਨੀਆਂ ਹੈਗੀਆਂ ਨੇ, ਤੇ ਮੈਂ ਬਹੁਤ ਜ਼ਿਆਦਾ ਮਤਲਬ ਆਪਣੇ ਆਪ ਨੂੰ ਵਾਹਿਗੁਰੂ ਦੀ ਦੇਣ ਹੈਗੀ ਹੈ ਕਿ ਮੈਂ ਇੱਥੇ ਜਾ ਸਕਦੀ, ਏਦਾਂ ਦੀਆਂ ਚੀਜ਼ਾਂ ਦੇਖਦੀ ਹਾਂ ਜਿਹੜੀਆਂ ਲੋਕੀ ਤਰਸ ਜਾਂਦੇ ਨੇ ਦੂਜੇ ਦੇਸ਼ਾਂ ਵਿੱਚ ਕਿ ਉਹ ਦੇਖ ਸਕਣ, ਤੇ ਵੱਡੀਆਂ ਵੱਡੀਆਂ ਪੇਂਟਿੰਗਾਂ, ਗ੍ਰੇਟ ਮਾਸਟਰਸ ਦੀਆਂ ਪੇਂਟਿੰਗਸ ਜਿਹੜੀਆਂ ਮੈਂ ਦੇਖ ਪਾਈ ਹਾਂ, ਤੇ ਉਹ ਸਾਰੀਆਂ ਬਹੁਤ ਇਨਫਲੂਐਂਸ ਕਰਦੀਆਂ ਨੇ। ਪਰ ਜਿਹੜਾ ਸਬਜੈਕਟ ਮੈਟਰ ਜਿਹਨੂੰ ਕਹੀਦਾ ਹੈ ਪੇਂਟਿੰਗ ਦਾ, ਕਿ ਮੈਂ ਬਣਾਉਣਾ ਚਾਹੁੰਦੀ ਹਾਂ, ਉਹਦੇ ਬਾਰੇ ਮੈਂ ਜ਼ਿਆਦਾ ਸੋਚਦੀ ਨਹੀਂ, ਉਹ ਆਪ ਹੀ ਅੰਦਰੋਂ ਨਿਕਲ ਆਉਂਦਾ ਹੈ ਜਦੋਂ ਮੈਂ ਬ੍ਰਸ਼ ਫੜਦੀ ਹਾਂ, ਤੇ ਉਹ ਹਮੇਸ਼ਾ ਕੁਛ ਨਾ ਕੁਛ ਤੇ ਉਹ ਕਰਨ ਨਾਲ ਹੀ ਮਤਲਬ ਜੋੜ ਕੇ ਰੱਖਦਾ ਹੈ ਮੈਨੂੰ। ਯਾਨੀ ਤੁਹਾਡੀ ਜੁੜਤ ਜਿਹੜੀ ਹੈ ਅਸਲ ਚ ਤੁਹਾਡੀ ਮਿੱਟੀ ਨਾਲ ਹੈ, ਤੁਹਾਡੇ ਰਿਸ਼ਤਿਆਂ ਨਾਲ ਹੈ, ਤੇ ਕਿੰਨਾ ਕੁ ਜ਼ਰੂਰੀ ਤੁਸੀਂ ਹੁਣ ਤੁਸੀਂ ਮੈਂ ਕਿਉਂਕਿ ਤੁਸੀਂ ਇੱਕ ਸਾਡੀ ਯੂਥ ਰਿਪ੍ਰੈਜੈਂਟੇਟਿਵ ਹੋ, ਮੇਰੇ ਨਾਲੋਂ ਬਹੁਤ ਜ਼ਿਆਦਾ ਐਕਸਪੀਰੀਅੰਸ ਕਲਵੰਦੀ ਦਾ ਹੈ, ਉਸ ਤੋਂ ਮਤਲਬ ਤੁਹਾਡੇ ਨਾਲੋਂ ਮੇਰਾ ਥੋੜਾ ਜ਼ਿਆਦਾ ਹੈ, ਤੇ ਤੁਸੀਂ ਰਿਪ੍ਰੈਜੈਂਟ ਕਰ ਰਹੇ ਹੋ ਯੂਥ ਨੂੰ, ਔਰ ਇੱਥੇ ਮਤਲਬ ਅਸੀਂ ਜਿਸ ਤਰ੍ਹਾਂ ਇਹ ਯੂਰਪ ਵਿੱਚ ਰਹਿ ਰਹੇ ਹਾਂ, ਕਿੰਨਾ ਕੁ ਜ਼ਰੂਰੀ ਆ ਕਿ ਅੱਜ ਦੀ ਪੀੜ੍ਹੀ ਜਿਹੜੀ ਤੁਹਾਡੇ ਵਰਗੀ ਨੌਜਵਾਨ ਨਸਲ ਆ, ਉਹਨੂੰ ਆਪਣੇ ਪਰਿਵਾਰ ਦੀ ਇੰਪੋਰਟੈਂਸ, ਆਪਣੇ ਮਿੱਟੀ ਦੀ, ਆਪਣੇ ਵਿਰਸੇ ਦੀ, ਕਲਚਰ ਦੀ, ਉਹ ਕਿੰਨੇ ਕੁ ਜ਼ਰੂਰੀ ਆ ਕਿ ਉਹਨਾਂ ਦੇ ਨਾਲ ਰਹਿਣਾ ਚਾਹੀਦਾ? ਹਾਂਜੀ, ਨਹੀਂ, ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ। ਕਿਉਂ ਕਿਉਂ ਜ਼ਰੂਰੀ ਆ? ਕਿਉਂਕਿ ਜਿੱਦਾਂ ਜਿੱਦਾਂ ਸਾਡੀ ਪੀੜ੍ਹੀਆਂ ਵੱਧ ਰਹੀਆਂ ਨੇ, ਤੇ ਜਿੱਦਾਂ ਜਿੱਦਾਂ ਮੈਂ ਆਪਣੀ ਗੱਲ ਕਰ ਸਕਦੀ ਹਾਂ, ਜਦੋਂ ਮੈਂ ਛੋਟੀ ਸੀਗੀ ਮੈਂ ਚਾਹੁੰਦੀ ਸੀ ਕਿ ਮੈਂ ਬਾਹਰ ਜਾ ਕੇ ਪੜ੍ਹਾਂ, ਮੈਂ ਬਾਹਰ ਜਾ ਕੇ ਰਵਾਂ, ਉੱਦਾਂ ਦੇ ਕੱਪੜੇ ਪਾਵਾਂ, ਉੱਦਾਂ ਦੇ ਖਾਣਾ ਖਾਵਾਂ, ਪਰ ਜਦੋਂ ਤੱਕ ਮੈਂ ਬਾਹਰ ਗਈ ਉਦੋਂ ਮੈਨੂੰ ਥੋੜੀ ਸਮਝ ਆਈ ਕਿ ਜੋ ਅਹਿਮੀਅਤ ਹੈਗੀ ਹੈ ਮੇਰੇ ਕਲਚਰ ਦੀ, ਮੇਰੇ ਧਰਮ ਦੀ, ਮੇਰੇ ਲੋਕਾਂ ਦੀ, ਉਹ ਮੈਨੂੰ ਹਾਲੇ ਵੀ ਬੁਰਾ ਲੱਗਦਾ ਕਿ ਮੈਂ ਜਦੋਂ
ਉੱਥੇ ਹੈਗੀ ਸੀ, ਮੈਂ ਇਹ ਸਭ ਦੀ ਅਹਿਮੀਅਤ ਕਿਉਂ ਨਹੀਂ ਜਲਦੀ ਸਿੱਖੀ। ਤੇ ਹੁਣ ਮੈਨੂੰ ਆਉਂਦਾ ਹੈ ਕਿ ਮੈਂ ਜਿੰਨਾ ਮੈਂ ਸਿੱਖ ਸਕਦੀ ਹਾਂ ਆਪਣੇ ਵੱਡਿਆਂ ਤੋਂ ਤੇ ਕਿਤਾਬਾਂ ਤੋਂ ਤੇ ਲੋਕਾਂ ਤੋਂ ਕਿ ਮੈਂ ਸਿੱਖਾਂ, ਕਿਉਂਕਿ ਸਾਡੇ ਉੱਤੇ ਹੈਗੀ ਹੈ ਇਹ, ਸਾਡੇ ਕੰਧਿਆਂ ਤੇ ਇਹ ਰਿਸਪੋਂਸੀਬਿਲਿਟੀ ਕਿ ਅਸੀਂ ਅਗਲੀ ਪੀੜ੍ਹੀ ਨੂੰ ਇਹ ਸਮਝਾਉਣਾ ਹੈਗਾ ਹੈ। ਤੇ ਦੁੱਖ ਲੱਗਦਾ ਹੈ ਜਦੋਂ ਮੈਂ ਵਾਪਸ ਜਾਂਦੀ ਹਾਂ ਤੇ ਦੇਖਦੀ ਹਾਂ ਕਿ ਸਾਡੇ ਜਿਹੜੇ ਸ਼ਹਿਰ ਨੇ ਕਿੱਦਾਂ ਸਾਡੀ ਹਿਸਟਰੀ ਸਾਡੀ ਕਲਚਰ ਹੌਲੀ ਹੌਲੀ ਮਿਟਦਾ ਜਾ ਰਿਹਾ ਹੈ, ਸਾਡੀ ਲੈਂਗੁਏਜ ਸਾਡੀ ਭਾਸ਼ਾ ਸਾਡੀ ਮਾਤਾ ਭਾਸ਼ਾ ਕਿੱਦਾਂ ਲੋਕੀ ਮਤਲਬ ਹੋ ਰਹੇ ਨੇ, ਵੈਸਟਰਨਾਈਜ਼ ਹੋ ਰਹੇ ਨੇ, ਤੇ ਸਾਡਾ ਆਪਣਾ ਕਲਚਰ ਜਿਹੜਾ ਹੈਗਾ ਉਹ ਹੌਲੀ ਹੌਲੀ ਮਿਟ ਰਿਹਾ, ਤੇ ਉਹ ਬਹੁਤ ਮੁਸ਼ਕਿਲ ਹੈ ਦੇਖਣਾ ਇਹ ਗੱਲ ਨੂੰ। ਬਹੁਤ ਪਿਆਰੀ ਤੇ ਬਹੁਤ ਸੋਹਣੀ ਗੱਲ ਕੀਤੀ ਔਰ ਮੈਂ ਤੁਹਾਡੇ ਵਿਚਾਰਾਂ ਨੂੰ ਜਿਸ ਤਰ੍ਹਾਂ ਕਿ ਅਸੀਂ ਅਸੀਂ ਤੇ ਮਤਲਬ ਸਾਡੇ ਵਗਰੇ ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਬਹੁਤ ਸਾਰੀਆਂ ਸ਼ੈਵਾਂ ਚ ਅਸੀਂ ਇੱਕ ਟੀਮ ਵਰਕ ਦੇ ਤੌਰ ਤੇ ਸਾਰੇ ਪੰਜਾਬੀ ਇੱਥੇ ਵੀ ਪੰਜਾਬੀ ਪਹਿਲੇ ਪੰਜਾਬੀ ਆ, ਬਾਅਦ ਚ ਕੁਝ ਹੋਰ ਹੈ, ਹੈ ਨਾ। ਤੇ ਅਸੀਂ ਕਿਤੇ ਵੀ ਦੁਨੀਆਂ ਚ ਆ ਤੇ ਅਸੀਂ ਆਪਣਾ ਸਾਡਾ ਮਾਨ ਸਾਡਾ ਪੰਜਾਬੀ ਹੋਣ ਤੇ ਹੈ ਨਾ। ਤੇ ਤੁਹਾਡੇ ਰਾਹੀਂ ਮਕਸਦ ਇਹੀ ਹੈ ਕਿ ਤੁਹਾਡੇ ਵਗਰੇ ਜਿਹੜੇ ਸਾਡੇ ਬੱਚੇ ਬੱਚੀਆਂ ਜਿਹੜੀਆਂ ਯੂਨੀਵਰਸਿਟੀ ਚ ਪੜ੍ਹੀਆਂ ਜਿਹੜੀਆਂ ਬਾਹਰ ਅੱਗੇ ਆ ਕੇ ਪੜ੍ਹਦੀਆਂ ਉਹਨਾਂ ਨੂੰ ਇਹ ਚੀਜ਼ ਦਾ ਅਹਿਸਾਸ ਦਿਲਾਉਣਾ, ਤੇ ਤੁਸੀਂ ਅੱਜ ਦੇ ਸ਼ੋਅ ਦੇ ਇੱਕ ਤਰ੍ਹਾਂ ਦੇ ਰੋਲ ਮਾਡਲ ਹੋ ਉਹਨਾਂ ਸਾਰਿਆਂ ਵਾਸਤੇ, ਹੈ ਨਾ ਦੀਦੀ। ਤੇ ਬਹੁਤ ਜ਼ਰੂਰੀ ਹੈ। ਤੇ ਅਸੀਂ ਮੈਂ ਇੱਕ ਗੱਲ ਹੋਰ ਪੁੱਛਣਾ ਚਾਹਾਂਗੀ ਕਿ ਕਿਉਂਕਿ ਤੁਹਾਡਾ ਫੀਲਡ ਹੈ ਪੇਂਟਿੰਗ ਦਾ, ਤੇ ਮੈਨੂੰ ਵੀ ਥੋੜੀ ਕਾਫੀ ਇਹਦੇ ਨਾਲ ਆਰਟ ਦੀ ਇੱਕ ਫਾਰਮ ਹੀ ਹੈ ਨਾ, ਤੇ ਇਹ ਇੱਕ ਆਰਟਿਸਟ ਵਾਸਤੇ ਕਿੰਨਾ ਕੁ ਸਿੰਬੋਲਿਜ਼ਮ ਤੇ ਮਾਡਰਨਿਜ਼ਮ ਦਾ ਪੇਂਟਿੰਗ ਦੇ ਵਿੱਚ ਇੱਕ ਜਿਹੜਾ ਉਹਨੂੰ ਕਹਿੰਦੇ ਆ ਬਲੈਂਡ ਜਦੋਂ ਤੁਸੀਂ ਪਾਉਂਦੇ ਹੋ, ਤੇ ਉਹ ਕਿਹੜੇ ਬੈਲੈਂਸ ਵੇ ਨਾਲ ਹੋਣਾ ਚਾਹੀਦਾ, ਜਾਂ ਫਿਰ ਸਿਰਫ ਇੱਕ ਮਾਡਰਨਿਜ਼ਮ ਹੀ ਹੋਣਾ ਚਾਹੀਦਾ, ਜਾਂ ਖਾਲੀ ਐਬਸਟ੍ਰੈਕਟ ਹੀ ਹੋਣਾ ਚਾਹੀਦਾ, ਤੁਸੀਂ ਕੀ ਸਮਝਦੇ ਹੋ ਐਜ਼ ਐਨ ਆਰਟਿਸਟ? ਇਹ ਜੇ ਦੇਖਿਆ ਜਾਏ ਹਰ ਇੱਕ ਮਤਲਬ ਟਾਈਮ ਪੀਰੀਅਡ ਦਾ ਆਪਣਾ ਇੱਕ ਸਟਾਈਲ ਰਿਹਾ ਹੈਗਾ, ਜਾਂ ਨਵੀਂ ਮੂਵਮੈਂਟ ਜਿਹਨੂੰ ਕਹੀਦਾ ਹੈ ਆਰਟ ਮੂਵਮੈਂਟ ਰਹੀ ਹੈਗੀ ਹੈ। ਸਮਾਂ ਬਦਲਦਾ, ਹਾਲਾਤ ਬਦਲਦੇ ਨੇ, ਤੇ ਉਹਦੇ ਨਾਲ ਹੀ ਜੋ ਲੋਕੀ ਸਿੱਖਦੇ ਨੇ ਉਹ ਵੀ ਬਦਲਦਾ ਹੈ, ਜਿੱਦਾਂ ਲੋਕੀ ਦਿਖਾਉਂਦੇ ਨੇ ਉਹ ਬਦਲਦਾ ਹੈਗਾ, ਜੋ ਚੱਲ ਰਿਹਾ ਹੈ ਆਸ ਪਾਸ। ਤੇ ਹਾਲੇ ਇਸ ਵੇਲੇ ਸਾਨੂੰ ਨਹੀਂ ਦਿਸੇਗਾ ਕਿ ਕਿੱਦਾਂ ਮਤਲਬ ਕਿਹੜੀ ਮੂਵਮੈਂਟ ਆ ਰਹੀ ਹੈ, ਕਿਉਂਕਿ ਸਾਨੂੰ ਦਿਸਦਾ ਕਿ ਜੋ ਵੀ ਲੋਕੀ ਕਰ ਰਹੇ ਨੇ ਉਹ ਸਾਰਾ ਫਰਕ ਫਰਕ ਹੈ। ਪਰ ਜਿੱਦਾਂ ਅਸੀਂ ਅੱਗੇ ਜਾਵਾਂਗੇ ਅਸੀਂ ਇਤਿਹਾਸ ਵੱਲ ਦੇਖਾਂਗੇ ਕਿ ਅਸੀਂ ਸਾਡੇ ਇਸ ਟਾਈਮ ਵਿੱਚ ਇਸ ਸਮੇਂ ਵਿੱਚ ਇਹ ਹੋਇਆ ਸੀਗਾ। ਤੇ ਮਾਡਰਨਿਜ਼ਮ ਜਿਹੜਾ ਪਿਛਲੇ ਸਾਡੀ ਸੈਂਚਰੀ 'ਚ ਆਇਆ ਸੀਗਾ ਉਹਨੇ ਕਾਫੀ ਮਤਲਬ ਜਿੱਦਾਂ ਅਸੀਂ ਸਮਝੀ ਦਾ ਆਰਟ ਨੂੰ ਦੇਖੀ ਦਾ ਆਰਟ ਨੂੰ ਉਹਨੇ ਚੇਂਜ ਕੀਤਾ। ਤੇ ਹੁਣ ਇਹ ਵੀ ਇਹੀ ਹੋ ਰਿਹਾ ਕਿ ਜਿੱਦਾਂ ਤੁਹਾਡੀ ਕਮਿਊਨਿਟੀ ਆਉਂਦੀ ਹੈਗੀ ਹੈ ਤੇ ਉਹਦੇ ਵਿੱਚ ਤੁਸੀਂ ਹੋਰ ਹੋਰ ਆਰਟਿਸਟਾਂ ਨਾਲ ਗੱਲਾਂ ਕਰਦੇ ਹੈਗੇ ਹੋ ਤੇ ਉਹਨਾਂ ਨਾਲ ਸ਼ੇਅਰ ਕਰਦੇ ਹੋ ਤੁਸੀਂ ਆਪਣੇ ਤੁਹਾਡੇ ਖਿਆਲਾਤ ਤੇ ਤੁਸੀਂ ਕੀ ਸੋਚ ਰਹੇ ਹੋ ਤੇ ਦੁਨੀਆਂ ਬਾਰੇ ਜੋ ਦੁਨੀਆਂ ਚੱਲ ਰਿਹਾ ਇਸ ਵੇਲੇ, ਤੇ ਉਹਦੇ ਨਾਲ ਫਿਰ ਇੱਕ ਦੂਜੇ ਨੂੰ ਮਤਲਬ ਇੰਸਪਾਇਰ ਕਰਦੇ ਹੋ ਤੇ ਉਹਦੇ ਨਾਲ ਹੀ ਫਿਰ ਸਾਰੇ ਇੱਕੋ ਜਿਹੀਆਂ ਹੀ ਗੱਲਾਂ ਸੋਚ ਰਹੇ ਹੁੰਦੇ ਨੇ ਤੇ ਉਹ ਓਦਾਂ ਹੀ ਸਟਾਈਲ ਫਿਰ ਉਹਦੇ ਵਿੱਚੋਂ ਮੂਵਮੈਂਟ ਨਿਕਲਦੀ ਹੈ। ਬਹੁਤ ਮੁਸ਼ਕਿਲ ਹੈ ਇੱਕ ਸਟੂਡੈਂਟ ਦੇ ਲਈ। ਇੱਕ ਪੂਰੀ ਪ੍ਰੋਟੈਕਟਡ ਮਾਹੌਲ ਚ ਜਿੱਥੇ ਮੰਮੀ ਪਾਪਾ ਦਾਦਾ ਦਾਦੀ ਇੱਕ ਪੂਰਾ ਪਰਿਵਾਰ ਹੈ, ਉੱਥੋਂ ਨਿਕਲ ਕੇ ਇੱਕ 18 ਸਾਲ ਦੀ ਬੱਚੀ ਹੋਈ ਨਾ, ਉਹ ਜਾ ਕੇ ਉਹ ਸੱਤ ਸਮੁੰਦਰ ਪਾਰ ਨਿਊਯਾਰਕ ਜਾ ਕੇ ਪੜ੍ਹਨ ਤੇ ਜੀ ਤੁਸੀਂ ਦਵੋ ਉਸੇ ਸਵਾਲ ਦਾ ਜਵਾਬ ਜ਼ਰਾ ਜਿਹੜਾ ਬੱਚੇ ਮੇਰੇ ਫੇਰ ਵਾਹਿਗੁਰੂ ਤੇ ਮੇਰ ਸੀ ਕਿ ਮੈਂ ਇੰਨੇ ਪ੍ਰੋਟੈਕਟਡ ਆਪਣੇ ਮੰਮੀ ਪਾਪਾ ਆਪਣੀ ਦੀਦੀ ਦੇ ਮਾਹੌਲ ਚ ਨਿਕਲ ਕੇ ਇੰਨੀ ਦੂਰ ਗਈ, ਪਰ ਉੱਥੇ ਵੀ ਮੈਨੂੰ ਓਦਾਂ ਦਾ ਹੀ ਮਾਹੌਲ ਮਿਲਿਆ। ਅਰੇ ਵਾਹ, ਲੱਗਿਆ ਕਿ ਮੈਨੂੰ ਆਪਣੇ ਲੋਕੀ ਮਿਲ ਗਏ ਜਿਹੜੇ ਮੇਰੀਆਂ ਗੱਲਾਂ ਸਮਝਦੇ ਨੇ ਤੇ ਉਹ ਵੀ ਏਦਾਂ ਦਾ ਸੋਚਦੇ ਨੇ ਕਿ ਮੈਂ ਉਹਨਾਂ ਤੋਂ ਸਿੱਖ ਸਕਦੀ ਹਾਂ।
ਤੇ ਮੇਰੇ ਟੀਚਰ ਸਟੂਡੈਂਟਸ ਫੈਲੋ ਸਟੂਡੈਂਟਸ ਜਿਹੜੇ ਹੈਗੇ ਸੀਗੇ ਸਾਰੇ ਇੰਨੇ ਚੰਗੇ ਲੋਕ ਮਿਲੇ ਮੈਨੂੰ ਤੇ ਜਦੋਂ ਮੈਂ ਕਾਲਜ ਤੋਂ ਗ੍ਰੈਜੂਏਟ ਵੀ ਹੋਈ ਉਸ ਤੋਂ ਬਾਅਦ ਵੀ ਏਦਾਂ ਰਾਹ ਮੈਨੂੰ ਮਿਲਿਆ ਕਿ ਮੇਰੇ ਟੀਚਰ ਨੇ ਉਹ ਕਿਸੇ ਪੇਂਟਰ ਨੂੰ ਜਾਣਦੇ ਸੀਗੇ ਤੇ ਉਹਨਾਂ ਨੇ ਮੈਨੂੰ ਜੋਬ ਦੀ ਮੈਨੂੰ ਲੋੜ ਸੀਗੀ ਕੋਵਿਡ ਸ਼ੁਰੂ ਹੋਇਆ ਸੀਗਾ ਉਦੋਂ ਹੀ ਤੇ ਉਹਨਾਂ ਨੇ ਮੈਨੂੰ ਕੰਟੈਕਟ ਪਾਇਆ ਇੱਕ ਪੇਂਟਰ ਨਾਲ ਤੇ ਸ਼ੀ ਇਜ਼ ਵੈਰੀ ਰਿਨਾਊਂਡ ਇਨ ਹੈਗੇ ਨੇ ਪਾਕਿਸਤਾਨ ਵਿੱਚ ਵੀ ਕਿਹੜਾ ਨਾਂ ਹੈ ਜੀ ਉਹਨਾਂ ਦਾ ਨਾਂ ਦੱਸੋ ਉਹਨਾਂ ਦਾ ਨਾਂ ਹੈ ਹਾਂਜੀ ਉਹ ਹੈਗੇ ਨੇ ਕਰਾਚੀ ਦੇ ਤੇ ਹੁਣ ਉਹ ਦਸ ਕੁ ਸਾਲਾਂ ਦੇ ਉਹ ਨਿਊਯਾਰਕ ਵਿੱਚ ਰਹਿੰਦੇ ਨੇ ਤੇ ਹੇਬਾ ਸ਼ਬਾਜ਼ ਹੈ ਉਹਨਾਂ ਦਾ ਨਾਂ ਤੇ ਅੱਛਾ ਅੱਛਾ ਹੇਬਾ ਸ਼ਬਾਜ਼ ਜੀ ਵੈਰੀ ਵੈਲ ਨੋਨ ਆ ਨੈਕਸਟ ਇੰਟਰਵਿਊ ਆਪਾਂ ਉਹਨਾਂ ਨੂੰ ਕਰਾਵਾਂਗੇ ਇਹਦੇ ਨਾਲ ਉਹਨਾਂ ਦਾ ਵੀ ਲਵਾਂਗੀ ਮੈਂ ਬਿਲਕੁਲ ਬਿਲਕੁਲ ਦੇਖੋ ਸਾਡੇ ਲਈ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੋ ਪੰਜਾਬਾਂ ਦੇ ਲੋਕ ਮਿਲੇ ਆ ਜਿਸ ਤਰ੍ਹਾਂ ਕਿ ਇਹ ਸਾਡਾ ਗਿਮੀ ਟੀਵੀ ਦਾ ਮਕਸਦ ਵੀ ਅਸੀਂ ਸਾਂਝੇ ਪੰਜਾਬ ਦੀ ਗੱਲ ਕਰਦੇ ਹਾਂ ਅਸੀਂ ਪਹਿਲੇ ਇੱਕ ਪੰਜਾਬੀ ਹਾਂ ਪੂਰੀ ਦੁਨੀਆਂ ਤੇ ਇਸੇ ਤਰ੍ਹਾਂ ਤੁਸੀਂ ਦੇਖੋ ਕਿ ਤੁਹਾਨੂੰ ਨਿਊਯਾਰਕ ਚ ਵੀ ਆਪਣੇ ਲਹਿੰਦੇ ਪੰਜਾਬ ਦੇ ਵੀ ਉਹ ਇੱਕ ਸਪੋਰਟ ਮਿਲ ਗਈ ਨਾ ਇੱਕ ਦੂਜੇ ਦੀ ਤੇ ਉਹਦੇ ਨਾਲ ਅੱਛਾ ਫਿਰ ਤੁਹਾਡਾ ਉਹ ਤਜਰਬਾ ਕੈਸਾ ਰਿਹਾ ਫਿਰ ਉਹ ਤੇ ਮਤਲਬ ਜਿੱਦਾਂ ਪਹਿਲੀ ਵਾਰ ਮੈਂ ਉਹਨਾਂ ਨੂੰ ਮਿਲੀ ਤੇ ਐਂ ਲੱਗਿਆ ਸੀ ਮਤਲਬ ਸਾਲਾਂ ਤੋਂ ਜਾਣਦੇ ਆ ਇੱਕ ਦੂਜੇ ਅਰੇ ਵਾਹ ਤੇ ਉਹਨਾਂ ਨੇ ਮੈਨੂੰ ਇੰਨਾ ਜ਼ਿਆਦਾ ਸਪੋਰਟ ਕੀਤਾ ਸ਼ੁਰੂ ਤੋਂ ਹੀ ਮਤਲਬ ਪਹਿਲੇ ਦਿਨ ਤੋਂ ਹੀ ਮੈਨੂੰ ਆਪਣੀ ਛੋਟੀ ਭੈਣ ਵਾਂਗ ਸਮਝਿਆ ਤੇ ਉਹਨਾਂ ਦੇ ਫਾਦਰ ਪੰਜਾਬੀ ਨੇ ਤੇ ਓਦਾਂ ਵੀ ਸਾਡੇ ਰਿਸ਼ਤੇ ਨਿਕਲ ਆਏ ਅੱਛਾ ਅੱਛਾ ਪੰਜਾਬੀ ਜਿਵੇਂ ਜਿਵੇਂ ਇਹ ਮੇਰਾ ਤੇ ਦੀਦਾ ਹੈ ਰਿਸ਼ਤਾ ਸਾਡਾ ਸਾਹਿਬ ਦਾ ਤੇ ਹੈ ਸੋ ਹੈ ਇਹਨਾਂ ਦੇ ਬਜ਼ੁਰਗ ਵੀ ਉਧਰੋਂ ਆਏ ਹੋਏ ਆ ਅੱਛਾ ਅੱਛਾ ਤੇ ਤੁਹਾਡੇ ਫਿਰ ਤੁਹਾਡੇ ਜਿਹੜੇ ਵੱਡਕੇ ਨੇ ਉਹ ਪਾਕਿਸਤਾਨ ਤੋਂ ਨੇ ਹਾਂਜੀ ਹਾਂਜੀ ਕਿਹੜੀ ਜਗ੍ਹਾ ਤੋਂ ਆਏ ਹੋ ਉਹ ਵੀ ਲਾਹੌਰ ਦੇ ਆਸ ਪਾਸ ਅੱਛਾ ਅੱਛਾ ਠੀਕ ਹੈ ਠੀਕ ਹੈ ਤੇਰੇ ਨਾਲ ਵੀ ਰਿਸ਼ਤੇ ਜਿਵੇਂ ਮੇਰਾ ਵੀ ਤੁਹਾਡੇ ਨਾਲ ਰਿਸ਼ਤਾ ਬਣ ਗਿਆ ਹਾਂਜੀ ਹਾਂ ਬਹੁਤ ਵਧੀਆ ਅੱਛਾ ਜੀ ਇੱਕ ਟਾਈਮ ਥੋੜਾ ਬਹੁਤ ਤੇਜ਼ੀ ਨਾਲ ਜਾਂਦਾ ਪਿਆ ਮੈਂ ਚਾਹਾਂਗੀ ਕਿ ਦੀਦੀ ਤੁਸੀਂ ਤੁਹਾਡਾ ਜਿਹੜੀ ਕੰਟਰੀਬਿਊਸ਼ਨ ਹੈ ਸਾਹਿਤ ਨਾਲ ਤੇ ਖਾਸ ਤੌਰ ਤੇ ਇਹ ਜਿਹੜੀ ਨਵੀਂ ਪੀੜ੍ਹੀ ਨੂੰ ਤੁਸੀਂ ਅੱਗੇ ਜੀ ਮੈਂ ਸਿਰਫ ਨਵੀਂ ਪੀੜ੍ਹੀ ਦਾ ਕਿਉਂਕਿ ਸਾਡੀਆਂ ਅੱਜ ਦੀਆਂ ਉੱਚੇ-ਉੱਚੇ ਪ੍ਰਾਹੁਣੀਆਂ ਆਪਣੀਆਂ ਅੰਮ੍ਰਿਤ ਜੀ ਨੇ ਤੇ ਇਸ ਲਈ ਮੈਂ ਕਹਿ ਰਹੀ ਹਾਂ ਵਰਨਾ ਤੇ ਤੁਸੀਂ ਹਰ ਪੀੜ੍ਹੀ ਨੂੰ ਹੀ ਨਾਲ ਲੈ ਕੇ ਤੋਰਦੇ ਹੋ ਮੈਂ ਵੇਖਿਆ ਆਪਣੇ ਨਾਲ ਦਿਆਂ ਨੂੰ ਵੀ ਮੇਰੇ ਵਗੈਰਾ ਮਿਡਲ ਏਜ ਨੂੰ ਵੀ ਉਹਦੇ ਬਾਅਦ ਕੋਈ ਨਵਾਂ ਗਾਣ ਵਾਲਾ ਹੋਏ ਉਹਨੂੰ ਵੀ ਲਿਖਣ ਵਾਲੇ ਨੂੰ ਵੀ ਤੇ ਅੰਮ੍ਰਿਤ ਨੂੰ ਤੁਸੀਂ ਡਿਸਕਵਰ ਕੀਤਾ ਤੇ ਅੰਮ੍ਰਿਤ ਨੂੰ ਤੁਸੀਂ ਅੱਗੇ ਰੈਫਰ ਵੀ ਕੀਤਾ ਮੈਂ ਇਹਨਾਂ ਫੋਨ ਤੇ ਗੱਲ ਕੀਤੀ ਸੀਗੀ ਤੇ ਮੇਰੀ ਭਤੀਜੀ ਆਈ ਸੀ USA ਤੋਂ ਤੇ ਉਸਨੇ ਮੈਂ ਇੰਟਰਵਿਊ ਰੇਡੀਓ ਤੇ ਕਰਨੀ ਸੀ ਤਾਂ ਮੈਨੂੰ ਕਹਿੰਦੇ ਵੀ ਭੂਆ ਜੀ ਵੀ ਤੁਸੀਂ ਕਹਿੰਦੇ ਮੇਰੀ ਕਜ਼ਨ ਆ ਅੰਮ੍ਰਿਤ ਕਹਿੰਦੇ ਉਹ ਇਸ ਤਰ੍ਹਾਂ ਕਰਕੇ ਹੈਗੀ ਤਾਂ ਉਹਨਾਂ ਮੈਨੂੰ ਕਹਿੰਦੇ ਤੁਸੀਂ ਉਹਨਾਂ ਦੀ ਇੰਟਰਵਿਊ ਨਹੀਂ ਕਰੋ ਹਨਾ ਤੇ ਫਿਰ ਉਸ ਤੋਂ ਬਾਅਦ ਮੈਂ ਇਹਦੇ ਨਾਲ ਗੱਲ ਕੀਤੀ ਤੇ ਕਹਿੰਦੇ ਹੁੰਦੇ ਫਿਰ ਰਿਸ਼ਤੇਦਾਰੀ ਚੋਂ ਅੱਗੇ ਰਿਸ਼ਤੇਦਾਰੀ ਨਿਕਲਦੀ ਹੈ ਤੇ ਮੈਨੂੰ ਇਹਦੀਆਂ ਗੱਲਾਂ ਬੜੀਆਂ ਵਧੀਆ ਲੱਗੀਆਂ ਤੇ ਕੰਮ ਬੜੇ ਵਧੀਆ ਲੱਗੇ ਮੈਂ ਕਿਹਾ ਇੱਕ ਨੌਜਵਾਨ ਮੁਟਿਆਰ ਹੈਗੀ ਤੇ ਵੀ ਇਹ ਕਿੰਨਾ ਕੁਛ ਕਰ ਰਹੀ ਆ ਤੇ ਪਰ ਮੈਨੂੰ ਬੜੀ ਖੁਸ਼ੀ ਹੋਈ ਵੀ ਇਹਨੂੰ ਰਸਤੇ ਬਹੁਤ ਸਾਫ਼ ਮਿਲਦੇ ਰਹੇ ਜਿਹੜੇ ਕਿ ਆਮ ਇੱਕ ਕੁੜੀ ਦੀ ਕਿਸਮਤ ਚ ਨਹੀਂ ਹੁੰਦੇ ਇਟ ਮੀਨਸ ਦੈਟ ਯੂ ਆਰ ਅ ਬਲੈਸਡ ਸੋਲ ਮਤਲਬ ਇੱਕ ਇਹ ਬਹੁਤ ਖੁਸ਼ਨਸੀਬੀ ਹੈ ਬਿਲਕੁਲ ਗੱਲ ਸਹੀ ਕਹਿ ਰਹੇ ਹੋ ਕਿ ਜਿਨ੍ਹਾਂ ਨੂੰ ਔਕੜਾਂ ਨਾ ਚੱਲਣੀਆਂ ਪੈਣ ਨਾ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਨੂੰ ਔਕੜਾਂ ਚੱਲਣੀਆਂ ਪੈਂਦੀਆਂ ਨੇ ਤੇ ਪਰ ਉਹ ਵੀ ਬਹੁਤ ਵੱਡੇ ਸਾਡੇ ਹੀਰੋ ਨੇ ਔਰ ਹੀਰੋਇਨ ਨੇ ਸਟਾਰਸ ਨੇ ਜਿਹੜੀਆਂ ਔਕੜਾਂ ਦੇ ਬਾਅਦ ਵੀ ਆਪਣੇ ਸੁਫੀਆਂ ਨੂੰ ਲੈ ਕੇ ਤੁਰਦੀਆਂ ਅੱਛਾ ਅੰਮ੍ਰਿਤ ਜੀ ਜਾਨੀ ਮੈਂ ਪੁੱਛਾਂਗੀ ਤੁਹਾਡੇ ਕੋਲੋਂ ਕਿ ਤੁਸੀਂ ਤਾਂ ਮਾਡਲਿੰਗ ਵਾਲੇ ਪਾਸੇ ਆ ਗਏ ਤੁਹਾਡੀ ਪਰਸਨੈਲਿਟੀ ਦਾ ਇਹ ਹਿੱਸਾ ਵੀ ਮੈਂ ਫਟਾਫਟ ਪੁੱਛ ਲਾਂ ਕਿਉਂਕਿ ਟਾਈਮ ਦੌੜਦਾ ਪਿਆ ਹਾਂਜੀ ਕਿਸਾ ਸ਼ੌਕ ਆਇਆ ਮਾਡਲਿੰਗ ਦਾ ਮੈਨੂੰ ਥੋੜਾ ਥੋੜਾ ਸੀਗਾ ਸਕੂਲ ਨੂੰ ਹੀ ਪਰ ਮੈਂ ਕਦੀ ਸੋਚਿਆ ਨਹੀਂ ਸੀ ਕਿਉਂਕਿ ਕਦੀ ਮੈਂ ਸਾਊਥ ਏਸ਼ੀਅਨ ਇੰਡੀਅਨ ਮਾਡਲ ਦੇਖੀ ਨਹੀਂ ਕਿਸੇ ਮੈਗਜ਼ੀਨ ਵਿੱਚ ਤੇ ਸਪੈਸ਼ਲੀ ਉਹ ਵੀ ਨਿਊਯਾਰਕ ਜਾ ਕੇ ਤੇ ਬਹੁਤ ਘੱਟ ਸੀਗੇ ਤੇ ਮੈਂ ਕਦੀ ਸੋਚਿਆ ਨਹੀਂ ਸੀ ਕਿ ਮੈਂ ਇਹ ਕਰ ਸਕਾਂਗੀ ਫਿਰ ਨਿਊਯਾਰਕ ਵਿੱਚ ਜਦੋਂ ਮੈਂ ਗ੍ਰੈਜੂਏਟ ਹੋ ਗਈ ਮੈਂ ਕੰਮ ਕਰ ਰਹੀ ਸੀ ਤੇ ਫਿਰ ਮੈਂ ਸੋਚਿਆ ਕਿ ਮੈਂ ਵਾਪਸ ਪੰਜਾਬ ਸ਼ਿਫਟ ਹੋ ਜਾਵਾਂਗੀ ਪਰ ਉਦੋਂ ਓਦਾਂ ਹੀ ਰਾਹ ਨਿਕਲ ਆਇਆ ਕਿ ਮੈਨੂੰ ਫਰਿਸ਼ਤਾ ਆਇਆ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਇਹ ਕਰਨਾ ਚਾਹੀਦਾ ਹੈ ਤੇ
मेरे परिवार वाले ने भी किया चलो देख सकते हो करके, क्योंकि मैं दुनिया देखना चाहती सी। हाँ जी, ते इहदे नाल मैनू ये मौका मिलिया कि मैं होर देशों में जाके होर कल्चर्स नू स्टडी कर सकती हाँ, तो उन्होंने देख सकती हाँ, तो उ रह सकती हाँ। ये नाल फिर ये भी पता चलता है जो असि कंपैरिजन करते हैं दूजे देशों च जाने, फिर पता चलता ओ बई साडा अपना कल्चर, साडी माँ बोली, साडी साडी साडा हेरिटेज किन्ना रिच है। वो बंदा फिर बहुता क्लोज होना देंदा है। लो जी, बहुत बहुत धन्यवादी हाँ मैं थोड़ा, और ताडे ते खास कोई बाबा जी की मेहर है, और तुसी देखो तानू हर पास्यों ही रब ने, और जे नीयतां चंगियां होन, अंदर जज्बे सच्चे होन ना, जी ते रस्ते मिलते रहते हैं। दीदी मैं चाहवांगी कोई तुसी भी यूथ नू जांदे जांदे एक कोई सुनेहा दे जावो। स्नेहा, जो अपना जो अमृत ने गल्लां कीतियां ने स्नेहे ही सी, हाँ जी है ना। भी जे तुहाडे च जनून है, तुहाडे च शिद्दत है, ते तुहाडे राह बनते ने, तां उह जरूरी अख्तियार करने चाहीदे ने। ते माँ बाप लई भी हमेशा सोचना चाहीदा भी उहनां दा जिहड़ा बच्चा हैगा भी उह किस राह ते चलना चाहुंदा है। ये नहीं भी जदों साडे जनान विच भी ਹੁੰਦਾ ਵੀ ਨਹੀਂ ਵੀ ਮੇਰਾ ਬੱਚਾ ਤਾਂ ਡਾਕਟਰ ਹੀ ਬਣੇ, ਹੈ ਨਾ, ਜਾਂ ਇੰਜੀਨੀਅਰ ਹੀ ਬਣੇ। ਜ਼ਰੂਰ ਪਰ ਇਹਦੇ ਮਾਂ ਬਾਪ ਲਈ ਵੀ ਮੈਂ ਬਹੁਤ ਸਲਾਮ ਆ ਉਹਨਾਂ ਨੂੰ, ਹੈ ਤੇ ਉਹਨਾਂ ਨੇ ਆਪਣੀ ਬੱਚੀ ਦੇ ਜਿਹੜੇ ਖੁਆਬ ਸੀਗੇ ਉਹਨਾਂ ਨੂੰ ਪੂਰਾ ਕਰਨ 'ਚ ਪੂਰਾ ਸਾਥ ਦਿੱਤਾ। ਤੇ ਹਰ ਮਾਂ ਬਾਪ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ, ਤੇ ਅਸੀਂ ਇਹਨੂੰ ਸ਼ੁਭ ਸ਼ਾਮਾਂ ਦਿੰਦੇ ਹਾਂ ਵੀ ਜੋ ਇਹਦੇ ਸੁਪਨੇ ਨੇ ਉਹ ਸਾਕਾਰ ਹੋਣ, ਤੇ ਇਸੇ ਸਾਡੇ ਵੱਲੋਂ ਵਿਰਾਸਤ ਬਿਲਕੁਲ। ਵਾਲੇ ਹੋਣ। ਹਾਂ, ਥੈਂਕ ਯੂ ਸੋ ਮੱਚ ਅੰਮ੍ਰਿਤ, ਔਰ ਮੈਂ ਚਾਹਾਂਗੀ ਕਿ ਸਾਡੀ ਗਿਮੀ ਟੀਵੀ ਵੱਲੋਂ ਵੀ ਤੁਹਾਡੇ ਵਾਸਤੇ ਬਹੁਤ ਸ਼ੁਭਕਾਮਨਾਵਾਂ, ਤੁਹਾਡੀਆਂ ਅੱਗੇ ਰਸਤੇ, ਔਰ ਆਪਣਾ ਹਿੱਸੇ ਦਾ ਦੀਵਾ ਇੰਜੀ ਅੱਗੇ ਲੈ ਕੇ ਚੱਲਣਾ, ਅਸੀਂ ਰਹੀਏ ਨਾ ਰਹੀਏ, ਪਰ ਤੁਸੀਂ ਸਾਡੀ ਉਹ ਵਾਲਾ ਦੀਵਾ ਫੜ ਕੇ ਆਪਣੀ ਪੰਜਾਬੀਅਤ ਇਹਨਾਂ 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 ਦੇ ਮੋਢਿਆਂ ਤੇ ਭਾਰ ਇਹਨਾਂ ਦੇ ਮੋਢਿਆਂ ਤੇ। ਕੋਈ ਤੁਸੀਂ ਸੁਨੇਹਾ ਦੇਣਾ ਚਾਹੇ ਤੇ 30 ਸੈਕਿੰਡ ਚ ਤੁਸੀਂ ਵੀ ਦੱਸ ਦਿਓ, ਕੋਈ ਗੱਲ ਕਹਿਣੀ ਚਾਹੀਦੀ। मैं तो यही कहती हूँ कि अपनी दिल की सुनो, अपने वड्डियां का ख्याल रखो, ते जो करो दिल ला के करो, मेहनत ना करो, ते आपे राह बन जाते हैं। दुनिया बहुत तेजी नाल वध रही है, ते सानू ये नहीं भूलना चाहिए असीं कित्थों आंदे हाँ। सब ते तो वड्डी गल, बहुत वड्डी गल, बहुत सोहनी गल कीती, सानू बहुत शुक्रिया, बहुत धन्यवादी हाँ दीदी, थोड़ी भी मैं बहुत धन्यवादी हाँ। सानू ये नहीं भूलना चाहिए कि असी जी कित्थों आए, असी तुहाडा बहुत बहुत शुक्रिया, सानू आ गल्लां बातां करके बहुत मजा आया। थैंक थैंक यू यू, दीदी, थैंक बहुत बहुत यू वेरी शुक्रिया, मच। थैंक यू, रब रखा, रब रखा।